जिहड़ा कन्न पड़वाउण तो शर्म खावे वह हीर सलेटी का चाक ही नहीं। जिहड़ा कन्न पड़वाउण तो शर्म खावे वह हीर सलेटी का चाक ही नहीं। लीडर कौम का कदे नहीं बन सकता जिहदा अपना उच्चा इखलाक ही नहीं। जिहड़ा दर्द वेले दर्द वंडावे ना दुख वेले वह सज्जन वह वीर वह साख ही नहीं। उस कौम का तेज फिर रब राखा जिहदा आपस दे विच इतफाक ही नहीं। उस कौम का तेज फिर रब राखा जिहदा आपस दे विच इतफाक ही नहीं। ये उत्तम सिंह तेज साहब दी लाइनां ने जी, बहुत ही वधिया काम आने वाली गल्लां ने सारियां, और वाकई गल्लां सारियां ही सही ने, सारियां तो ही अमल करना चाहिए। पर फिर भी कौम की गल जिहड़ी कीती उहने आखर दे विच, उस कौम का तेज फिर रब राखा जिहदा आपस दे विच इतफाक ही नहीं। वाकई बहुत वधिया गल है। सो इन्हां वधिया लाइनां नाल मैं हाजिर हाँ जी जगतार सिंह जग्गी। सब तो पहले जस पंजाबी देखने वाले ते पंजाबी मां बोली नूं प्यार करने वाले प्यारे प्यारे पंजाबियों नूं मेरे वल्लों हमेशा की तरह प्यार भरी सत श्री अकाल, नमस्कार, अदाब, सलाम, हैलो हाय ते नाल दी नाल बहुत बहुत निघा स्वागत अज दे इस लाइव शो दे विच। कुछ खबरां पढ़ांगे जी नाल दी नाल ते नाल दी नाल विशे वल जा के गलबात भी करांगे। पर शुरुआत दे विच मैं एक अनाउंसमेंट जिहड़ी साडी हैगी है जी, मिस एंड मिसेज पंजाबन बारे लोग काफ़ी इनकुआरियां कर रहे हैं, काफ़ी सानू फोन आ रहे हैं, बहुत सारे फोन किमी वर्मा जी ने भी आ रहे हैं। सो ये अगली जिहड़ा पड़ा हैगा ऑडिशन 13 अगस्त ते 15 अगस्त नू एल ए दे विच रख्या होया। मैं दस दिना 18383 पोनीर बुलेवार्ड जिहड़ा हैगा अल्टीसिया दे विच, उत्थे 13 अगस्त नू 3 बजे तो लैके 6 बजे तक होएगा जी ऑडिशन, कह लो चाहे मीट एंड ग्रीट कह लो। तो ऐतवार नू संडे नू जिहड़ा होएगा जी वह होएगा ब्रुकलीनज पीज़ा हैगा 10455 फुटहिल बुलेवार्ड रेंचो कुकामोंगा। हाँ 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 ना ही बड़ा वधिया कुकामोंगा, कुकामोंगा दे विच साडे दर्शक जाणदे होणगे उत्थे, मैं भी उत्थे होवांगा, साडी टीम भी उत्थे होएगी, किमी वर्मा होएगी, बाकी सारे जिन्ने पार्टिसिपेंट हैगे ने वो होणगे। तो जिहड़ा असीं इत्थे 24 जुलाई नूं रिकॉर्ड कीता सी प्रोग्राम वो छेती साडे दर्शकां दे रूबरू असीं करांगे, जिहड़ा उत्थे रिकॉर्ड करांगे वो भी सारा दिखावांगे। फिर सितंबर दे महीने तो जिहड़ियां रिहर्सलां शुरू होणियां, रिहर्सलां भी बकायदा असीं सारियां टैलीविजन ते दिखावांगे। तो 16 अक्तूबर नूं मेन फंक्शन जिहड़ा हैगा वो एल ए दे विच होएगा। तो उहदे बारे भी कोई जानकारी चाहीदी है, कोई भी गलबात करनी है, किसी ने पार्टिसिपेट करना, तो किमी वर्मा का नंबर हैगा जी 530-650-2770 530-650-2777। जस पंजाबी तो सारा प्रोग्राम लाइव जाएगा 16 अक्तूबर वाला। सो यदी कोई स्पॉन्सर करनी चाहते हो तो मेरा नंबर नोट कर लो, टीवी ते लगातार 2 महीने के लगभग ऐड चलेगी। स्पॉन्सरशिप की जी हैगी 209-450-3362 ये आप संपर्क कर सकते हैं स्पॉन्सरशिप वास्ते। हूँ आप चलते हैं जी, भी आप जरा ओलंपिक हुई है, सियाने कहते भी जदों कोई चीज़ हिट होंगी तो फिर वह असर चार छफेरे हों, कोई फिल्म हिट होंगी है तो वह भी असर हों। मैं पहला भी कई बार थोड़े जोक साझे किए होने, कहते भी जदों शोले फिल्म हिट हुई है तो उदों कोई बंदा फिल्म देख के आया तो वह धर्मेंद्र का असर, फिल्म ही इन्नी हिट सी तो आके अपनी माँ को कहता, माँ मैं तेरे दूध का कर्ज उतारूँगा। माँ ने वट के मारी चपेट, कहती पहले दुध वाले का कर्ज ला दे, 3 महीने हुए गेड़ मार दे, दूध का कर्ज तू बाहर लाई दे, असर होंदा। इदां ही एक होर कोई फिल्म देख के आया तो उन्हें भी घर आ कि गब्बर सिंह वांगू अपना अंदाज दे विच बेल्ट जही लाई इदा, तो घरवाली नूं कहिंदा अरे ओ शमिया जरा हमको भी ठमका लगा के दिखाई दे ना। इस तो बिना घरवाली कुछ बोलती, वड्डा मुंडा वो भी फिल्म देख के आया से, उत्ते भी धर्मेंद्र का असर सी, कहिंदा बीबी इस कुत्ते के सामने मत नाच ले। तो आप गल कर रहे भी अच्कल ओलंपिक चल रही है तो ओलंपिक का असर भी चार छफेरे तकरीबन देखने को मिलता है। सब तो पहले तो राखी सावंत जिहड़ी है वह अक्सर ही किसी ना किसी तरीके चर्चा के आने की कोशिश होंगी वो, तो उन्हें भी गोल्ड मैडल जितने वाले नीरज चोपड़ा की रीस की है, उन्हें सड़क के उपर भाला सट्टिया नेजा जिहड़ा हुंदा उत्थे सट्टिया, तो लोगों ने वाह वाह देखिया दुखिया, तो लोगों ने ट्वीट भी किया उन्होंने, मतलब मुख की गलत यह भी चलो किवें कटनी हैगी पब्लिसिटी, तो वो ट्वीट भी किया, पर यह चलो एक पब्लिसिटी स्टंट हो सकता है। पर एक गुजरात दे विच ऐसा पेट्रोल पंप एक
जिस बंदे ने ये अनाउंस किया भी ऐतवार ते सोमवार यानी परसों ते कल दो दिन नीरज नां दे बंदे जिन्ने भी ने वो फ्री पेट्रोल पवा सकते गैस डीजल फ्री पवा सकते ने 501 रुपये का। तो लोगों के फटाफट देखिया पर शर्त यह भाई नाल आई डी लैके आनी पऊ उ नहीं कहता भी मैं नीरज चोपड़ा बोलना तो नीरज फलाना तो हैगा तो पर उन्हूं रिस्पोंस जिहड़ा तकड़ा मिलिया दो दिन के कहें भी पहले दिन तो 30 लोग जिहड़े नीरज मिल गए से उस शहर के जिहड़े फ्री पेट्रोल पवा गए से जे तीआं की भी गल करिए तो 3-5-15 लगभग 15,000 का तेल उन्हें फ्री पहले दिन पाया तो दूजे दिन भी वो लोग आए हो गए। सो ये एक वो कहिंदा जी मेरी डेडिकेशन आ इह नीरज चोपड़ा नूं भी उहदे नां दे जिन्ने भी बंदे होणगे सारिआं नूं पेट्रोल फ्री पवाउणा। तो हुण कई फिर सोचते होने जवाकों का नाँ नीरज नीरज रख्या होया तो जवाक नूं लैके चल जाणगे वी आ देख तुहाडे मुंडे दा नाँ नीरज आ पा तेल च ते उह देखूगा भी पाइप पाउणा कि नहीं पाउणा। पर इह इक वक्खरी तरहां दा उहने रुझान जिहड़ा तोरिआ। अच्छा इक आ अयूब पठान बंदे दा नाँ जिन्हें यह पेट्रोल पंप जी दस्सिआ अयूब पठान। सो देखो जी एक जे असी वैसे गल करिए तो आ हिंदू सिख साढ़े लीडर ही पाड़ा पाई जाते हैं पंजाब के होण चाहे भारत के होण। अदरवाइज़ नीरज चोपड़ा का जिहड़ा हैगा कोच वह क्रिश्चन है तो नीरज चोपड़ा चा आप कह सकते हिंदू फैमिली बिलोंग करता तो मैडल जिहड़ा उन्हें मिल्खा सिंह नूं डेडिकेट किया है। सो एवें पता नहीं असी साडे लीडर आप हर वारी गल करी दी चलो इतने फिर गल करांगे। हुण गल करदे आ वैक्सीन की वैक्सीन की वैक्सीन लवानी बहुत जरूरी आ पर हुण वैक्सीन लवाउण तो बाद एक होर जिहड़ा नवां पंगा खड़ा हो गया वो ये हो गया भी थां थां तुहानू सर्टिफिकेट दिखाउणा पएगा किते भी जाणा सर्टिफिकेट दिखाउणा पएगा। तो कॉमेडियन आ कोई अतुल खत्री शायद जाणदे होणगे अपने हिंदी का हैगा स्टार्टअप कॉमेडी करता हूँ वाहवा वह फेरा तुरा रहिंदा होना तो हर जगह उन्होंने वैक्सीन का सर्टिफिकेट दिखाना पैंदा सी। तो उन्हें फिर अखीर दुखी हो के अपनी टी शर्ट के उपर ही वैक्सीन का जिहड़ा सर्टिफिकेट से बनवा लिया फोटो नाल तुसी देख सकते हो। लै भाई अगला कहिंदा हुण सर्टिफिकेट तो लै देख लै भी आ देख लग्गिया होया मूहरे ये भी वक्खरी तरह तरीका हैगा। सो वैक्सीन की भी अज्ज गल मैं करनी चाहुंदा सी पर देखते हैं हजे मौका किधर नूं जांदा कि वैक्सीन लवाउणी भी बहुत जरूरी है तो नाल उहदा प्रूफ रखना भी जरूरी है। कैनेडा दे विच वैक्सीन वाले पासपोर्ट मेरे ख्याल शुरू हो गए ने कारोबार कनेडा का शुरू हो गया। सो आने वाले समय के होर काफ़ी अच्छी संभावनावां नज़र आ रही पर जे असी चाहवे तो असी तुसी चाहवे तो असी तुसी चाहन तो भाव यह है कि जे असी वैक्सीने लवावे वैक्सीन जी हैगी सारे टीके लवा लाँगे तो असी सारे बिल्कुल तंदुरुस्त रह सकते हैं जी। लो जी हूँ अगली बड़ी हैरान करने वाली खबर है लंडन की है। एक मैं चमचा दिखा तो स्क्रीन पर चमचा देखोगे चमचा स्क्रीन पर देख के एकदम ये अंदाजा हो जाता भी ये भाई चमचा हैगा बड़ा पुराना तो किसी कबाड़ कबूड़ के बच्चों ही किसी ने खरीदया लगता। जे तुम ये सोचते हो तो बिल्कुल सही सोच दो ये चमचा किसी बंदे ने लंडन दे विच रस्ते दे विचों कितें खरीदया जिते पुराना समान सून लग्या हुंदा जां ग्राह सेल सून लगी हुंदी है तो 90 पैसे का उन्होंने 2-4 जिहड़े हैगे ने पैनिया सेंट उत्थे लए होने 5-7 सेंट जिहड़े वो दे के जानी इंडिया के 90 रुपये बनते सी उन्हें तो लै लिया तो घर रख रुख लिया। बाद बंदा होना तेज उन्हें एक समरसेट लारेंस ऑक्शन पी लगती उत्थे ऑक्शन होंगी समरसेट की कोई ऑक्शन होंगी जिहड़ियां एंटीक चीज़ा वो रखिया जांदियां उन्हें उस ऑक्शन दे विच रजिस्ट्रेशन भरती उहदा नंबर आ गया चमचा लाता जाके वह जो 90 पैसे का उन्हें लिया सीगा वो जिन्हें कोख पड़ताल की तो उन्होंने जी उसकी सीधी कीमत लाई 1,97,000 बंदा देखे तां ठा इंडिया इंडियन रुपये 1,97,000 पाउंड ये किन्ने बन गए तुम आप हिसाब ला लियो 1,97,000 वो बनी कीमत जो लग गई तो उन्हें 3,000 होर पा ला के तो उन्होंने 2,00,000 रुपया उस 90 पैसे के चमचे का मिले। सो भाई दिन फिरद्या कहें होंगे ना जिमें सियाने वो टाइम नहीं लगता जी गल अक्सर पुरानिया मुहावरे कहावत पढ़ते हैं भी जद रब दिता तो छप्पर फाड़ के दिता तो जो खोने हो थप्पड़ मार के खो भी लेंदा। सो ये काफ़ी वधिया उहदे वास्ते ये रहा ये खबर हैगी अखबार की उतों की सन अखबार जी आई इंग्लिश की उहदे विच ये खबर छपी सी काफ़ी इंट्रस्टिंग लगी। लो जी हुण जिहड़े बंदे खाना खाण दे ज़्यादा शौकीन है
ਖਾਣਾ ਖਾਣ ਦੇ ਜ਼ਿਆਦਾ ਸ਼ੌਕੀਨ ਹੈ ਜਿਹਨਾਂ ਨੂੰ ਇਹ ਹੈਗਾ ਕਿ ਮੈਂ ਤਾਂ ਭਾਈ 20 ਰੋਟੀਆਂ ਖਾ ਜਾਂਦਾ, ਮੈਂ ਤਾਂ ਇੰਨੀਆਂ ਰੋਟੀਆਂ ਖਾ ਜਾਂਦਾ। ਸਾਡੇ ਪਿੰਡ ਇੱਕ ਹੁੰਦਾ ਸੀਗਾ ਬੰਦਾ, ਉਹ ਕਹਿੰਦਾ ਵੀ ਜਿੰਨੀਆਂ ਮਰਜ਼ੀ ਰੋਟੀਆਂ ਖਵਾ ਦਿਓ ਮੈਂ ਖਾ ਸਕਦਾ, ਉਹ ਖਾ ਜਾਂਦਾ ਸੀ। ਉਹ ਕਹਿਣ ਦੇ ਵਿੱਚ ਇਹ ਆਉਂਦਾ ਸੀ, ਸਮਝਣ ਦੇ ਵਿੱਚ ਵੀ ਉਹ ਸਿਵਿਆਂ ਦੀ ਕਹਿੰਦੇ ਵੀ ਠੀਕਰੀ ਰੱਖਦਾ ਸੀ ਪੈਰ ਥੱਲੇ, ਅਤੇ ਉਹਨਾਂ ਰੋਟੀਆਂ ਖਾਂਦਾ ਸੀ। ਰੋਟੀਆਂ ਉਹ ਨਹੀਂ ਖਾਂਦਾ ਸੀ ਜਿਹਦੀ ਠੀਕਰੀ ਹੋਣੀ ਮੁਰਦੇ ਦੀ, ਕਿਤੇ ਉਹਦੇ ਘੜੇ ਘੁੜੇ ਦੀ, ਤਾਂ ਉਹੀ ਖਾਂਦਾ ਸੀ। ਇੱਕ ਊਂ ਹੀ ਮਿੱਥ ਬਣੀ ਸੀ, ਪਰ ਕਹਿਣ ਤੋਂ ਭਾਵ ਇਹ ਆ ਵੀ ਉਹ ਰੋਟੀਆਂ ਜਿੰਨੀਆਂ ਮਰਜ਼ੀ ਥੱਬਾ ਰੋਟੀਆਂ ਦਾ ਵੀ ਖਾ ਜਾਂਦਾ ਸੀ। ਉਹੋ ਜਿਹੇ ਬੰਦੇ ਵਾਸਤੇ ਇੱਕ ਇਹ ਵੀ ਇੰਗਲੈਂਡ ਦੇ ਵਿੱਚ ਹੀ ਇੱਕ ਹੈਗੀ ਆ ਔਫਰ ਹੈ, ਉੱਥੇ ਲਿਲੀ ਵੈਜੀਟੇਰੀਅਨ ਫੂਡ ਹੈ ਜੀ ਕੋਈ ਇੰਗਲੈਂਡ ਦੇ ਵਿੱਚ। ਉਹਨਾਂ ਨੇ ਚੈਲੇਂਜ ਦਿੱਤਾ ਵੀ ਜਿਹੜਾ ਉਹ ਥਾਲੀ ਦਿੰਦੇ ਨੇ ਇੱਕ ਬਣਾ ਕੇ, ਅਤੇ ਇੰਡੀਆ ਦੇ 3611 ਰੁਪਏ ਦੀ 35 ਪਾਊਂਡ ਦੀ ਉਹ ਥਾਲੀ ਹੈਗੀ ਹੈ। 35 ਪਾਊਂਡ ਦੀ ਥਾਲੀ ਦੇ ਵਿੱਚ ਲਗਭਗ 50 ਤਰ੍ਹਾਂ ਦੇ ਖਾਣੇ ਹੁੰਦੇ ਆ, ਤਾਂ ਉਹਨੂੰ ਜਿਹੜਾ ਬੰਦਾ ਖਾ ਲੂਗਾ ਉਹਨੂੰ ਉਹ ਕਹਿੰਦੇ ਜੇ ਅਸੀਂ ਇਨਾਮ ਵੀ ਦੇਵਾਂਗੇ ਅਤੇ ਉਹ ਕੋਈ ਪੈਸੇ ਵੀ ਨਹੀਂ ਲਵਾਂਗੇ। ਅਤੇ ਹੁਣ ਤੱਕ ਕਾਫੀ ਬੰਦਿਆਂ ਨੇ ਕਹਿੰਦੇ ਕੋਸ਼ਿਸ਼ ਕੀਤੀ ਆ, ਪਰ ਥਾਲੀ ਖਾ ਕਿੱਥੋਂ ਹੋਣੀ ਆ, ਹਿਸਾਬ ਲਾਓ ਖਾਣੀ ਵੀ ਇੱਕ ਘੰਟੇ ਜਾਂ 7 ਕਿਲੋ ਉਹਦੇ 'ਚ ਫੂਡ ਹੈਗਾ ਜਿਹੜਾ ਖਾਣਾ ਉਹਨਾਂ ਨੇ। ਸੋ ਕਈ ਬੰਦਿਆਂ ਨੇ ਕੋਸ਼ਿਸ਼ ਕੀਤੀ ਪਰ ਹਜੇ ਤੱਕ ਕਾਮਯਾਬ ਨਹੀਂ ਹੋਇਆ। ਜੋ ਕੋਈ ਕਾਮਯਾਬ ਹੋ ਸਕਦਾ ਹੋਵੇ ਤਾਂ ਜ਼ਰੂਰ ਕੋਸ਼ਿਸ਼ ਕਰ ਸਕਦੇ ਆ। ਅਤੇ ਨਾਲ ਦੀ ਨਾਲ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਇੱਕ ਆਖਰੀ ਖਬਰ ਲੈ ਲੈਂਦੇ ਹਾਂ ਹੋਰ, ਇਹ ਵੀ ਸਾਡੇ ਹਮਾਰੇ ਭਾਰਤ ਕੀ ਮਹਾਨ ਭਾਰਤ ਕੀ ਹੈ। ਤੋ ਖਬਰ ਇਹ ਹੈ ਕਿ ਸਕੂਲ ਦੇ ਵਿੱਚ ਬੱਚੇ ਨੂੰ ਸਵਾਲ ਆਇਆ ਪੇਪਰਾਂ ਦੇ ਵਿੱਚ ਕਿ ਚੰਦ ਉੱਪਰ ਪਹਿਲਾ ਪੈਰ ਕਿਹਨੇ ਰੱਖਿਆ ਸੀ। ਬੱਚੇ ਨੇ ਜਵਾਬ ਦਿੱਤਾ ਬਾਹੂਬਲੀ ਨੇ, ਤਾਂ ਟੀਚਰ ਜਿਹੜੀ ਸੀਗੀ ਉਹਨੇ ਉਹਨੂੰ ਪੂਰੇ ਨੰਬਰ ਦੇ ਦਿੱਤੇ। ਉਹਨੂੰ ਪੁੱਛਿਆ ਪ੍ਰਿੰਸੀਪਲ ਨੇ ਵੀ ਇਹਨੇ ਸਵਾਲ ਗਲਤ ਦਿੱਤਾ, ਜਵਾਬ ਗਲਤ ਦਿੱਤਾ, ਨੀਲ ਐਮਸਟਰਡਮ ਨੇ ਪਹਿਲਾ ਪੈਰ ਰੱਖਿਆ ਸੀਗਾ। ਅਤੇ ਇੱਕ ਇਹ ਵੀ ਜੋਕ ਬਣਿਆ ਨਾ, ਕਹਿੰਦੇ ਵੀ ਦੂਜਾ ਪੈਰ ਕਿਹਦੇ ਰੱਖਿਆ ਸੀ, ਅਤੇ ਉਹ ਜਿਹੜਾ ਸਿਆਣਾ ਬੱਚਾ ਸੀ ਉਹ ਕਹਿੰਦਾ ਦੂਜਾ ਪੈਰ ਵੀ ਉਹਨੇ ਹੀ ਰੱਖਿਆ ਸੀ, ਦੂਜਾ ਪੈਰ ਇੱਕ ਪੈਰ ਵਾਲਾ ਨਹੀਂ ਸੀਗਾ ਉਹ। ਚਲੋ ਇਹਨੇ ਪੁੱਛਿਆ ਵੀ ਤੂੰ ਇਹਨੂੰ ਨੰਬਰ ਪੂਰੇ ਕਿਉਂ ਦਿੱਤੇ, ਉਹ ਕਹਿੰਦੇ ਵੀ ਲੌਜਿਕ ਦੇ ਨੰਬਰ ਦਿੱਤੇ ਮੈਨੂੰ। ਇਹਨੇ ਲਿਖਿਆ ਬਾਹੂ, ਅੱਗੇ ਬ੍ਰੈਕਟ ਦੇ ਵਿੱਚ ਲਿਖਿਆ ਬਾਜੂ ਆਰਮਸ, ਅਤੇ ਨਾਲ ਬਲੀ ਮਤਲਬ ਸਟਰੋਂਗ, ਜਿਹੜਾ ਸਟਰੋਂਗ ਬਾਹਾਂ ਵਾਲਾ ਬੰਦਾ ਸੀ ਕਿ ਉਹਨੇ ਪੈਰ 'ਤੇ ਰੱਖਿਆ, ਅਤੇ ਲੌਜਿਕ ਦੇ ਕਹਿੰਦੀ ਮੈਂ ਉਹਨੂੰ ਨੰਬਰ ਪੂਰੇ ਦੇ ਦਿੱਤੇ। ਸੋ ਬ੍ਰੇਕ ਤੋਂ ਬਾਅਦ ਫਿਰ ਆਪਾਂ ਵਿਸ਼ਾ ਦੋ ਮੇਰੇ ਕੋਲ ਵਿਸ਼ੇ ਨੇ, ਅਤੇ ਦੇਖਦਾ ਬ੍ਰੇਕ ਤੋਂ ਬਾਅਦ ਬ੍ਰੇਕ ਦੇ ਵਿੱਚ ਕਿੱਧਰ ਨੂੰ ਸਟੀਅਰਿੰਗ ਘੁੰਮਦਾ, ਅਤੇ ਉਹ ਵਿਸ਼ਾ ਆਪਾਂ ਰੱਖ ਲੈਣਾ। ਗੱਲਾਂ ਬਾਤਾਂ ਆਪਾਂ ਨੋਰਮਲੀ ਕਰਦੇ ਹੁੰਦੇ, ਗੱਲਾਂ ਤੁਸੀਂ ਮੈਂ ਜਿਵੇਂ ਆਪਾਂ ਇੱਕ ਡਰਾਇੰਗ ਰੂਮ 'ਚ ਬੈਠੇ ਹਾਂ ਐਵੇਂ ਗੱਲਾਂ ਕਰੀਦੀਆਂ। ਕੋਈ ਇਹ ਨਹੀਂ ਹੁੰਦਾ ਵੀ ਕੋਈ ਫੋਰਮਲ ਪ੍ਰੋਗਰਾਮ ਹੁੰਦਾ ਜਾਂ ਮੈਂ ਕੋਈ ਬਾਹਲੀ ਤਿਆਰੀ ਤਿਊਰੀ ਕਰਕੇ ਆਉਣਾ, ਇੱਦਾਂ ਗੱਲਾਂ 'ਚੋਂ ਗੱਲਾਂ ਹੀ ਕੱਢ ਕੁੱਢ ਕੇ ਊੜਾ ਜਿਹੜੇ ਦੇ 35 ਅੱਖਰ ਜਿਹੜੇ ਉਹਨਾਂ 'ਚੋਂ ਕਿਸੇ ਨੂੰ ਕੰਨਾਂ ਵਾਧੂ ਲਾ ਕੇ ਕਿਸੇ ਨੂੰ ਘੱਟ ਲਾ ਕੇ, ਅਤੇ ਉਹ ਗੱਲਾਂ ਬਾਤਾਂ ਆਪਾਂ ਕਰ ਲਈਦੀਆਂ। ਅਤੇ ਚਲੋ ਮਾਣ ਵਾਲੀ ਗੱਲ ਮੇਰੇ ਵਾਸਤੇ ਇਹ ਹੈ, ਸ਼ੁਕਰ ਪਰਮਾਤਮਾ ਦਾ ਇਹ ਹੈ ਕਿ ਤੁਸੀਂ ਚਲੋ ਕਾਫੀ ਦਰਸ਼ਕ ਜਿਹੜੇ ਸਾਡੇ ਉਹ ਪਸੰਦ ਵੀ ਕਰਦੇ ਨੇ। ਕੁਛ ਇੱਕ ਨੂੰ ਹੋ ਸਕਦਾ ਕੋਈ ਕੱਚੀ ਪਿੱਲਾ ਵੀ ਮੁੰਡਾ ਰਹਿ ਜਾਂਦਾ, ਉਹ ਲੂਣ ਮਿਰਚ ਵੱਧ ਘੱਟ ਵੀ ਲੱਗਦਾ ਹੋਊਗਾ, ਅਤੇ ਪਰ ਆਪਾਂ ਗੱਲ ਹਮੇਸ਼ਾ ਕਰੀ ਦੀ ਹੈ ਪਰਿਵਾਰ ਦੇ। ਅਗਰ 4 ਮੈਂਬਰ ਆ ਤਾਂ ਚੌਹਾਂ ਦਾ ਟੇਸਟ ਨਹੀਂ ਮਿਲਦਾ ਹੁੰਦਾ ਜੀ, ਆਪਾਂ ਤਾਂ ਲੱਖਾਂ ਮੈਂਬਰ ਪਰਿਵਾਰ ਦੇ ਹੈਗੇ ਹਾਂ, ਜਸ ਪੰਜਾਬੀ ਦੇ ਪਰਿਵਾਰ ਦੇ। ਸੋ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਪਿਆਰ ਕਰਦੇ ਹੋ। ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਫਿਰ ਹਾਜ਼ਰ ਹੋਵਾਂਗੇ, ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਜੀ, ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਅਤੇ ਫਟਾਫਟ ਆਪਾਂ ਨਾਲ ਦੀ ਨਾਲ ਕਾਲਾਂ ਦਾ ਵੀ ਸਿਲਸਿਲਾ ਸ਼ੁਰੂ ਕਰ ਲਾਂਗੇ, ਅਤੇ ਨਾਲ ਦੀ ਨਾਲ ਛੋਟਾ ਜਿਹਾ ਵਿਸ਼ਾ ਰੱਖ ਲੈਂਦੇ ਕੋਈ ਬੜਾ ਲੰਬਾ ਚੌੜਾ, ਤਾਂ ਕੀ ਰੱਖਣਾ। ਵੈਸੇ ਮੈਂ ਹੁਣ ਜਿਹੜੇ ਘੁੰਮ ਘੁੰਮਾ ਕੇ ਜਿਹੜੇ ਵਿਸ਼ੇ 'ਤੇ ਆਇਆ ਉਹ ਇਹ ਹੈ ਵੀ ਮੈਨੂੰ ਫੋਨ ਵੀ ਆਏ ਸਾਡੇ ਦਰਸ਼ਕਾਂ ਦੇ ਵੀ ਯਾਰ ਪੋਲੀਟੀਕਲ ਗੱਲ ਕਿਸੇ ਦਿਨ ਕਰਿਆ ਕਰ ਕੋਈ ਨਾ ਕੋਈ, ਵੀ ਸਾਡੀ ਜਿਹੜੀ ਭੜਾਸ ਆ ਉਹ ਨਿਕਲਦੀ ਨਹੀਂ, ਉਹ ਅੱਜ ਕੱਲ੍ਹ ਹੁਣ ਲੀਡਰਾਂ 'ਤੇ ਕੱਢਣੀ ਹੁੰਦੀ ਹੈ, ਅਤੇ ਉਹ ਨਿਕਲਦੀ ਨਹੀਂ, ਉਹ ਵੀ ਰੱਖਿਆ ਕਰੋ। ਅਤੇ ਮੈਂ ਕਿਹਾ ਜੀ ਕੋਈ ਗੱਲ ਨਹੀਂ, ਆਪਾਂ ਕਿਹੜਾ ਉੱਥੇ ਕਿਤੋਂ ਲੈਣ ਜਾਣਾ ਹੁੰਦਾ, ਅਤੇ ਆਪ ਤਾਂ ਆਪ ਹੀ ਗੱਲਬਾਤ ਕਰਨੀ ਤਾਂ ਆਪਾਂ ਕਰ ਲਾਂਗੇ, ਕੋਈ ਨਹੀਂ ਕਰ ਲੈਂਦੇ। ਤੋਂ ਅੱਜ ਪੋਲੀਟੀਕਲ ਗੱਲ ਇਹ ਕਰਦੇ ਹਾਂ ਪੰਜਾਬ ਦੀ ਹੋਈ, ਮਾਹੌਲ ਪੂਰਾ ਗਰਮ ਹੈ, ਸਰਗਰਮ ਹੈ, ਭੰਨ ਤੋੜ ਢਾ ਭੰਨ ਚੱਲ ਰਹੀ ਹੈ, ਸੋਸ਼ਲ ਮੀਡੀਆ 'ਤੇ ਤਾਂ ਕਈ ਕੁਛ ਬਣਿਆ ਪਿਆ, ਅਤੇ ਵਾਅਦੇ ਵੂਦੇ ਜਿਹੜੇ ਉਹ ਵੀ ਸਾਰੇ ਚੱਲੀ ਜਾਂਦੇ ਨੇ। ਪਰ ਮੈਂ ਗੱਲ ਜਿਹੜੀ ਕਰਨੀ ਚਾਹੁੰਦਾ, ਪੰਜਾਬ ਦੇ ਵਿੱਚ ਅਸੀਂ ਹੁਣ ਤੱਕ ਦੇ ਇਤਿਹਾਸ ਦੇ ਵਿੱਚ ਇਹ ਦੇਖਿਆ ਕਿ ਪੰਜਾਬ ਦੇ ਵਿੱਚ ਪੰਜਾਬ ਦੀਆਂ ਪਾਰਟੀਆਂ ਨੇ ਮੋਸਟਲੀ, ਅਤੇ ਚਲੋ ਇੰਟਰਨੈਸ਼ਨਲ ਪਾਰਟੀ ਹੈ ਉਹ 'ਚ ਘੱਟੋ ਲੀਡਰ ਪੰਜਾਬ ਦੇ ਨੇ, ਅਤੇ ਕੋਈ ਵੀ ਬੰਦਾ ਜਦੋਂ ਆਉਂਦਾ ਤਾਂ ਉਹ ਪੰਜਾਬ ਦੇ ਵਿੱਚ ਹੁਣ ਹੈਗਾ ਜਿਹੜਾ ਉਹੀ ਖੜ੍ਹਦਾ। ਅਤੇ ਇੱਕ ਨਵੀਂ ਰੀਤ ਜੀ ਹੁਣ ਚੱਲੀ ਆ ਜਾਂ ਚੱਲੂਗੀ ਜਾਂ ਨਹੀਂ ਚੱਲੂਗੀ ਪਤਾ ਨਹੀਂ, ਪਰ ਫਿਲਹਾਲ ਵਾਹਵਾ ਗਰਮ ਖਬਰ ਉਹ। ਉਹਦੇ ਪਿੱਛੇ ਸਰਕਾਰੀ ਹੱਥ ਵੀ ਹੋ ਸਕਦਾ ਹੈ, ਰਾਜਨੀਤੀ ਵੀ ਹੋ ਸਕਦੀ ਹੈ, ਔਰ ਇਹ ਵੀ ਕਹਿ ਸਕਦੇ ਕਿ ਸਰਕਾਰ ਜਿਹੜੀ ਸੈਂਟਰ ਸਰਕਾਰ ਆ ਉਹ ਆਪਣੀ ਚਾਲ ਦੇ ਵਿੱਚ ਕਾਮਯਾਬ ਹੋ ਗਈ ਆ। ਸਾਡੇ ਦਰਸ਼ਕ ਅੱਧੇ ਕੁ ਸਮਝ ਗਏ ਹੋਣੇ ਆ। ਮੈਂ ਗੱਲ ਕਰਦਾ ਗੁਰਨਾਮ ਸਿੰਘ ਚੜੂਨੀ ਨਾਂ ਦਾ ਬੰਦਾ ਜਿਹੜਾ ਹੈਗਾ, ਲੀਡਰ ਸੀ, ਕਿਸਾਨਾਂ ਲੀਡਰ ਹੈ, ਸਾਰੀਆਂ ਜਥੇਬੰਦੀਆਂ ਨਾਲ ਸੀ,
पिछे जे उन्हूं सस्पेंड करता सी भी उन्हें यह कहा सीगा भी किसानां नूं भी वोटां लड़निया चाहीदियां चोणां लड़निया चाहीदियां इलैक्शनां दे विच। ते उह खैर कोई गल एडी माड़ी नहीं सीगी पर उन्हूं बाकी जथेबंदी कहिंदे भी नहीं कोई गलत किया असीं जद कहिंदे भी नहीं साडा मुद्दा ही नहीं खड़ंदा हैगा उहदे ते फिर कादे वास्ते करी जांदे हो ते करदे कराउंदे उन्हें जी हुण फिर अपनी पोलीटिकल पार्टी बना ली। अच्छा पोलीटिकल पार्टियां दा भी इह हाल आ साडे गल करनी नहीं चाहिए धर्म के पासे तो चलो अपने भी काफ़ी यह हाल है भी अपने जिदा बहुत सारे गुरु घर ने कई तो ऐसे भी गुरु घर ने न्यूयॉर्क की गल कर लिए जिदे दो प्रधान सिगे दोनों जो लड़ पे तो एक ने फिर अपना गुरु घर होर खोल लिया उहदे चों फिर वो कोई लड़ पिया तो उन्हें फिर गुरु घर अपना खोल लिया। इदा भी गुरु घर खोलते हैं कोई शरदा तौर पर जो तौर पर नहीं खोलते। सो पार्टियां भी इवें ही बन रही ने को पार्टी उन्हें कहा भी मैं तो पार्टी बनाऊंगा। एक पार्टी कोई हैगी है भारतीय आर्थिकता पार्टी कोई हैगी है कोई जिदे कारखाने वाले है उन्होंने डिकलेयर किया कि यह साढ़े मुख्यमंत्री पंजाब के चडूनी होंगे और उन्होंने भी कहा जी असं 117 सीटा के चोणा लड़ांगे। आम तौर पर वोटों के उत्ते वेटों के यही होंगे कि हूँ किहड़े बंदे नूं खड़ाइए मूहरे करिए तो वह फलाने दीआं वोटां तोड़े जितना तोड़े हुंदा नहीं। पिछे जे जदों BSP के लोग खड़े सीगे जदों अकाली दल की सरकार बनी है कांग्रेस तो पहला तो उदों एक कहा जाता दोष सी BSP ते कि उन्होंने BSP वालिया ने सिर्फ बंदे खड़ाउण दा ही सौदा किया तय किया तो इन्ने इन्ने करोड़ इन्निया सीटां तो देवे एक करोड़ पर विरोधी पार्टियां दा सी इल्जाम सच्ची भी हो सकती गल भी एक करोड़ पर सीट देवे तुम इन्ने बंदे अपने खड़ा दो जिहड़ियां वधिया वधिया सीटां ते हैगे वो फिर उन्होंने ये भी कांग्रेस दीआं वोटां तोड़नगे। हुण तुहाडे हिसाब नाल मैं सीधा सीधा सवाल कालां काफ़ी आईयां होईयां सीधा सीधा सवाल करके भी गुरनाम सिंह चडूनी अगर बंदे खड़ाउंदा तो उहदा फायदा किहनू होगा। दूजी गल ये है भी कि दूजी स्टेट का बंदा आ के खैर बन तो सकता ही हूँ केजरीवाल हरियाणे दे या दिल्ली दे विच मुख्यमंत्री बनया होया मुख्यमंत्री बन सकता मेरे ख्याल दे विच पर शायद उहदे च कोई होर कोई जरूर वोट वूट होनी चाहिए उत्थों दी नहीं होनी चाहिए इहदे बारे जानकारी हुण तुसीं दे दिओ। पर मुख दी गल तो यह है भी जे केजरीवाल बन सकदा भाई तो फिर तो कोई भी बन सकदा हुण तो अपना फिर सवाल यह रह जांदा बाकी बचदा जिहड़ा भी तुहाडे हिसाब दे नाल इहदे विच कीदी कोई चाल किहनू कोई फायदा तो किहनू कोई नुकसान हो सकदा है अगर गुरनाम सिंह चडूनी 117 सीटां की गल करते हैं तो अपने जो बंदे खड़ाते हैं कि विचों कोई BJP वाले का ही हो सकता भाई कोई टुटापन हो सकती है भी जे शायद माड़ा मोटा रिस्पोंस मिल गया तो इन्हों फिर नार ला लैणगे की लगता तुहानू ये आप गल्लां करनियां ने कल सिलसिला शुरू करने। हाँ जी सत श्री अकाल जी आउंदे रहो जी तुसीं मासी जी हैलो हैलो मासी जी रोज़ शिकवा करते मेरी कॉल नहीं चकते तो कॉल चक्की तो आप मैं लगता सब्जी जी कड़छी कुड़छी मारन चल जाते की करते। हैलो हाँ जी सत श्री अकाल जी सुरिंदर सिंह जी। हाँ जी सरदार जगतार सिंह जग्गी की हाल चाल बहुत कृपा जी कृपा आशीर्वाद तुहाडा ते कृपा परमात्मा दी लगे हुए हैं तुसी सुनाओ कृपा उस वाहेगुरु परमात्मा दी जी बस सुनी जाने थोड़ियां गल्लां बातां जी बस जी गल्लां घंटा वधिया लंघ जांदा पा के रिलैक्स जे हो जांदा मैं भी गल्लां करके चडूनी दी सुई खुब्बे गई फिर पावे च ये फिर की लगता जी तुहानू सुरिंदर सिंह जी इहदे पिछे की लगता है किहनू फायदा किहनू नुकसान। फायदा तो देखो जी जब फुट पै जाए तो मैं थोड़ा नुकसान है नुकसान तो होंगे जिस धिर चो फुट पैंदी है नहीं पाई की नहीं हो सकती इस फुट का फायदा किनू हो सकता अपना सवाल यह है। फायदा तो यह भाजपा वाले पाँदे जी उन्होंने हथी चढ़ते लोग उ पाते फुट होर कहने पानी है फुट क्योंकि अंदरों सारे एक अकाली भी इन्होंने नाल आ इस एक तमाशा दिखा दे बस एक जिमीदार बाकी चो मतलब ਤੁਹਾਡੀ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ ਜੇ ਮੰਨ ਲਓ ਕੋਈ ਇਹੋ ਜਿਹਾ ਭਾਣਾ ਵਰਤਦਾ ਤੇ ਕੋਈ ਵੱਡੀ ਗੱਲ ਨਹੀਂ ਹੁਣ ਉਹਨਾਂ ਨੂੰ ਚੇਤਾ ਆਇਆ ਗੱਲ ਕਰਨ ਦਾ ਵੀ ਭਾਈ ਤੁਸੀਂ ਕਾਨੂੰਨ ਰੱਦ ਕਰੋ ਕਹਿੰਦੇ ਵੀ ਉਹ ਕਹਿਣਗੇ ਵੀ ਕਾਨੂੰਨ ਰੱਦ ਕਰੋ ਇਹ ਤਾਂ ਕਾਨੂੰਨ ਕਿਨ ਰੱਦ ਕਰਾਉਣੇ ਆ ਕਿਨ ਕਾਨੇ ਕਰਾਉਣੇ ਹੁੰਦੇ ਤਾਂ 4 ਸਾਲ ਹੋ ਗਏ ਬਿਜਲੀ ਦੇ ਨਾ ਬਿੱਲ ਰੱਦ ਕਰਦਾ ਜਿਹੜੇ ਸਮਝੌਤੇ ਕੀਤੇ ਉਹ ਨਹੀਂ ਮੇਰੇ ਹੱਕ 'ਚ ਪਾਵਰ ਸੀ ਇੰਨੀ ਇਹਨੇ ਬਹੁਮਤ ਸੀਗੀ ਕੋਲ ਜਦ ਮਰਜ਼ੀ ਬਿੱਲ ਪਾਸ ਕਰ ਦਿੰਦੇ
ਪਰ ਉਹ ਇੱਕ ਇਹ ਵੀ ਪਾਵਰ ਹੈ ਜੀ ਇਹਨਾਂ ਕੋਲ ਜੱਗੀ ਜੀ, ਇਹ ਜੇ ਸਟੇਟਾਂ ਦਾ ਮਸਲਾ ਨਹੀਂ, ਜਿਹੜੇ ਕਾਨੂੰਨ ਇਹ ਬਣਾ ਨਹੀਂ ਸਕਦਾ ਸੈਂਟਰ, ਜੇ ਇੱਕ ਸਟੇਟ ਆਪਣਾ ਕਾਨੂੰਨ ਬਣਾ ਦੇਵੇ ਤਾਂ ਉਹ ਇਹ ਕਾਨੂੰਨ ਤੋੜ ਵੀ ਨਹੀਂ ਸਕਦਾ, ਇੱਥੇ ਲਾਗੂ ਵੀ ਨਹੀਂ ਉਸ ਸਟੇਟ 'ਚ ਕਰ ਸਕਦਾ ਸੈਂਟਰ ਇਹ ਕਾਨੂੰਨ, ਜੇ ਇੱਥੇ ਦੀ ਗੌਰਮੈਂਟ ਸਾਡੀ ਜਿਹੜੇ ਹੁਣ ਬਹੁਮਤ ਸੀਗੇ ਕੈਪਟਨ ਸਾਹਿਬ ਜੀ ਬਣਾਉਣ ਦੇ ਕਾਨੂੰਨ ਉਹ, ਅਤੇ ਕਿਉਂਕਿ ਮਸਲਾ ਆ ਸਟੇਟਾਂ ਦਾ ਹੀ ਨਹੀਂ ਬਣਾਉਣੇ ਕਾਨੂੰਨ, ਇਹ ਬਣਾਈ ਜਾਂਦਾ ਸੈਂਟਰ ਧੱਕਾ ਧੱਕਾ ਕਰਦੇ ਨਾ ਉਹ ਜ਼ੋਰ ਕਰਦੇ ਆ। ਬਿਲਕੁਲ ਬਿਲਕੁਲ ਸਹੀ। ਦੂਜਾ ਇੱਕ ਹੈਗਾ ਵੀ ਜਿਹੜੀ ਐਫ ਸੀ ਆਈ ਆ ਉਹ ਸੈਂਟਰ ਦੀ ਏਜੰਸੀ ਆ, ਉਹਨੇ ਸਾਰਾ ਅਨਾਜ ਖਰੀਦਣਾ ਦਾ, ਸਾਡੀਆਂ ਛੋਟੀਆਂ ਮਾਰਕ ਫੈਡ ਜਾਂ ਹੋਰ ਜਿਹੜੀਆਂ ਖਰੀਦੀਆਂ ਉਹ ਵੀ ਬਾਅਦ 'ਚ ਉਹਨੂੰ ਹੀ ਦਿੰਦੀਆਂ ਆ। ਇਹ ਸੈਂਟਰ ਦੀ ਏਜੰਸੀ ਹੈ ਔਰ ਅੰਕੜਿਆਂ ਮੁਤਾਬਕ ਇੰਡੀਆ ਦੇ ਵਿੱਚ ਕਰਪਸ਼ਨ ਦੇ ਵਿੱਚ ਨੰਬਰ 1 ਤੇ ਐਫ ਸੀ ਆਈ, ਨੰਬਰ 2 ਤੇ ਰੇਲਵੇ। ਤੁਸੀਂ ਦੇਖਦੇ ਰਹੇ ਆਪਾਂ ਗੋਦਾਮਾਂ ਦੇ ਵਿੱਚ ਬੋਰੀ, ਬਸ ਉਹ ਅਸੀਂ ਸਪੈਸ਼ਲਾਂ ਭਰਦੇ ਹੁੰਦੇ ਸੀ ਜੱਗੀ ਜੀ, ਤਾਂ ਕੁਛ ਡਰਾਈਵਰਾਂ ਨੇ ਵੀ ਮਾਰ ਜਾਣੀ ਵਿੱਚੋਂ, ਕੁਛ ਬਾਬੂਆਂ ਨੇ, ਫਿਰ ਇਹ ਨੇ ਰਾਹ 'ਚ ਲੁੱਟ ਕੇ ਉਹ ਲਾ ਲੈਣੀ ਬਿਹਾਰ ਵੀ ਉਹਨੂੰ ਜਿਹੜੇ ਜਾਂਦੇ ਆ, ਜਾਣੀ ਜੇ 100 ਬੋਰੀ ਭਰੀ ਹੈ ਤਾਂ 7-10 ਕੱਠ ਕੁ 10 ਕੇ ਬੋਰੀਆਂ ਧੁਰ ਪਹੁੰਚਦੀਆਂ ਜੀ। ਬਹੁਤ ਵੱਡੀ ਕਰਪਸ਼ਨ ਹੈ। ਅੱਛਾ ਨਹੀਂ, ਆਪਾਂ ਜਿਹੜੀ ਗੱਲ ਕਰ ਰਹੇ ਸੀ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਵੈਸੇ ਹੀ, ਚਲੋ ਹੋਵੇ ਉਹ ਤਾਂ ਪਿੱਛੇ ਨਾ ਹੋਵੇ, ਵੈਸੇ ਚਲੋ ਉੱਦਾਂ ਹੀ ਕਿ ਜਿੱਦਾਂ ਕਹਿੰਦੇ ਹੁੰਦੇ ਆ ਸਵਾਦ ਜਿਹਾ ਲੈਣ ਵਾਸਤੇ ਵੀ ਕੈਪਟਨ ਸਾਹਿਬ ਜਿਹੜਾ ਮਿਲ ਕੇ ਆਏ ਨੇ, ਅਤੇ ਉਹ ਲੋਕ ਕਈ ਤਾਂ ਟੇਢੀ ਨਜ਼ਰ ਨਾਲ ਦੇਖਦੇ ਨੇ ਵੀ ਭਾਈ ਪਤਾ ਨਹੀਂ ਕੀ ਕਿਉਂ ਮਿਲ ਕੇ ਆਏ ਨੇ। ਨਹੀਂ ਉਹ ਮਿਲਣ ਤਾਂ ਜਾਂਦੇ ਸੀ, ਬਿਲ ਵੀ ਪੈਂਦੇ ਸੀ, ਪਰ ਹੁਣ ਟੇਢੀ ਨਜ਼ਰ ਮੇਰੇ ਖਿਆਲ ਚੱਲਣੀ ਨਹੀਂ, ਕਿਉਂਕਿ ਉਹ ਬਹੁਮਤ ਨਹੀਂ ਰਹਿਣਾ, ਘੱਟ ਜਾਣੇ MLA, ਅਤੇ ਜਿੱਦਾਂ ਕਿਉਂਕਿ ਲੋਕ ਚੜ੍ਹਦੇ ਸੂਚ ਨੂੰ ਸਲਾਮਾ ਕਰਦੇ ਹੁੰਦੇ ਆ, ਭਾਵੇਂ ਕਿੱਡਾ ਵੀ ਬੰਦਾ ਹੋਵੇ। ਕਿੰਨੇ 60 MLA ਆਏ ਸੀ ਉਹਦੇ ਲੰਚ ਦੇ ਉੱਪਰ ਸਿੱਧੂ ਦੇ, 60 ਜਾਣੇ ਆਏ ਸੀ ਸਿੱਧੂ ਦੇ ਉਹਦੇ ਉੱਪਰ। ਮਾੜਾ ਹੋਲਡ ਰੱਖਿਓ, ਮਾੜਾ ਹੋਲਡ ਰੱਖਿਓ। ਹਾਂਜੀ ਹਾਂਜੀ ਸੁਰਿੰਦਰ ਸਿੰਘ ਜੀ, ਜੇ 30 ਵੀ ਹੋ ਜਾਣ ਤਾਂ ਵੀ ਉਹਦਾ ਕੰਮ ਚੱਲਦਾ ਆ, ਨਹੀਂ ਇਹਦੀ ਗੱਲ ਬਣਨੀ, ਜੇ ਮਤਲਬ ਇਹਦੇ ਕੋਲ 60-62 ਰਹਿ ਜਾਂਦੇ ਫਿਰ ਪਾਲਟੀ ਮਾਰ ਦੇਣੀ ਸੀ। ਅੱਛਾ ਮਾਰ ਸਕਦੇ ਸੀ ਪਾਲਟੀ, ਪਰ ਦੇਖੋ ਪੱਕੀ ਚਿਰਾਂ ਦੀ ਇਹਦੀ ਜਾਰੀ, ਉਹਨਾਂ ਨੇ ਬਹੁਤ ਚਿਰਾਂ ਦੀ ਉਸ ਵੇਲੇ ਪਾਲਟੀ ਬਣਾਉਣੀ, ਉਹਦੇ ਵਿੱਚ ਜਾਣ ਨੂੰ ਵੀ ਫਿਰਦਾ ਸੀ, ਅਤੇ ਪਾਲਟੀ ਨੇ ਮਾਰ ਜਾਣੀ ਸੀ ਜੀ ਇਹਨਾਂ ਦਾ ਕੋਈ। ਮੈਂ ਅੱਗੇ ਵੀ ਸੁਣਦਾ 30-22 'ਚ ਬੈਠਣ, ਇਹਨਾਂ ਦਾ ਯਕੀਨ ਨਹੀਂ ਕਰਦਾ। ਬਿਲਕੁਲ ਬਿਲਕੁਲ ਸਹੀ ਗੱਲ ਹੈ, ਆਪਣਾ ਸੂਤ ਦੇਖਣਾ ਹੈ ਤਾਂ ਲੋਕ ਭੋਲੇ ਆ ਵਿਚਾਰੇ ਮਗਰ ਲੱਗ ਜਾਂਦੇ ਮੁੜ ਕੇ, ਕੁਛ ਗਰੀਬੀ ਦੇ ਮਾਰੇ ਹੋਏ ਤਾਂ ਇੰਨੀ ਤਾਂ ਆਪਣਾ ਸੂਤ, ਮਜਬੂਰੀਆਂ ਦੇ ਮਾਰੇ ਲੋਕ ਜਿਹੜੇ ਹੈਗੇ ਨੇ ਲੱਗਣਾ ਪੈਂਦਾ ਮਗਰ। ਚਾਰ ਹਾਂਜੀ, ਨੇਤਾ ਜਦੋਂ ਸਿਆਤ ਖੇਡਣ ਵੋਟਰ ਮਿੱਠਾ ਭਾਣਾ ਮੰਨਣ, ਨੇਤਾ ਜਦੋਂ ਸਿਆਤ ਖੇਡਣ ਵੋਟਰ ਮਿੱਠਾ ਭਾਣਾ ਮੰਨਣ, ਨੇਤਾ ਜਦੋਂ ਨੇ ਗਿਰਗਟ ਬਣਦੇ ਪੱਗ ਬਦਲਦੇ ਸ਼ੀਸ਼ੇ ਵੇਖਣ, ਨੇਤਾ ਨੇ ਜਦੋਂ ਗਿਰਗਟ ਬਣਦੇ ਪੱਗ ਬਦਲਦੇ ਸ਼ੀਸ਼ੇ ਵੇਖਣ, ਭਾਵੇਂ ਡੁੱਬਦਿਆਂ ਨੂੰ ਬਚਾਓ ਬਿੱਛੂ ਸੱਪ ਤਾਂ ਫਿਰ ਵੀ ਡੰਗਣ, ਗਲੀਆਂ ਸੜਕਾਂ ਪੁੱਟ ਦਵਾ ਟੈਂਡਰ ਕੱਢ ਕਮਿਸ਼ਨ ਲੁੱਟਣ, ਕੁੜੀਆਂ ਚਾੜਨ ਤਾਂ ਪੱਤਰਕਾਰ ਬੱਸਾਂ ਵਿੱਚੋਂ ਮਾਰਨ ਸੁੱਟਣ, ਸੰਗਤ ਦਰਸ਼ਨ ਦੁੱਖੜੇ ਸੁਣ ਕੇ ਜਥੇਦਾਰ ਤੇ ਅਫਸਰ ਹੱਸਣ, ਆ ਅਮਰੀਕਾ ਪਰਤ ਕੇ ਗਿੱਲਾ ਫੜ ਕੇ ਤੈਨੂੰ ਕਿਤੇ ਨਾ ਕੁੱਟਣ, ਅਮਰੀਕਾ ਮੁੜਿਆ ਗਿੱਲਾ ਫੜ ਕੇ ਤੈਨੂੰ ਕਿਤੇ ਨਾ ਕੁੱਟਣ। ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਜੀ, ਤੁਹਾਡਾ ਬਹੁਤ ਧੰਨਵਾਦ। ਇਹ ਕਾਲਾਂ ਦਾ ਸਿਲਸਿਲਾ ਕਾਫੀ ਚੱਲ ਰਿਹਾ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ ਧੀਰ ਸਾਹਿਬ। ਹਾਂਜੀ ਸਾਡਾ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਸਰ, ਸਾਡਾ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ। ਹਾਂਜੀ, ਇੱਕ ਤਾਂ ਪਹਿਲਾਂ ਕੈਨੇਡਾ ਦੀ ਅਪਡੇਟ ਜਿਹੜੀ ਮੇਰੇ ਖਿਆਲ, ਇੱਕ ਤਾਂ ਵੈਕਸੀਨ ਵਾਲੇ ਜਿਹੜੇ ਪਾਸਪੋਰਟ ਬਣਨੇ ਸ਼ੁਰੂ ਹੋ ਗਏ ਤੁਹਾਡੇ? ਹਾਂ, ਸਾਡੇ ਕਿਊਬਕ ਵਾਲਿਆਂ ਨੇ ਇਸ਼ੂ ਕਰਕੇ ਸਾਡੇ ਅਜੇ ਜਾਰੀ ਵਾਲੇ ਸਿਸਟਮ ਵਿੱਚ ਪਏ ਨੇ। ਅੱਛਾ, ਅਤੇ ਸ਼ਾਇਦ ਇੱਥੇ ਵੀ ਇੱਕ ਦਿਨ ਇਹਨਾਂ ਨੂੰ ਕਰਨਾ ਪੈਣਾ। ਅਤੇ ਸਰ, ਜਿਹੜਾ ਕੈਨੇਡਾ ਦਾ ਇਹ ਹੁਣ ਖੁੱਲ੍ਹ ਗਿਆ ਬਾਰਡਰ ਜੀ, ਇਹਦੇ ਨਾਲ ਕੀ ਅਸਰ ਹੋਏਗਾ, ਚੰਗਾ ਮਾੜਾ? ਦੇਖੋ, ਕੈਨੇਡਾ ਅਤੇ ਅਮੈਰੀਕਾ ਦਾ ਬਾਰਡਰ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਲੰਬਾ ਬਾਰਡਰ ਆ, 5,500 ਕਿਲੋਮੀਟਰ ਦਾ। ਅੱਛਾ ਜੀ। ਅਤੇ ਇਹਨਾਂ ਦਾ ਬਿਜ਼ਨਸ ਵੀ ਦੋਨਾਂ ਦੇਸ਼ਾਂ ਦਾ, ਸਾਰੇ ਦੇਸ਼ਾਂ ਦਾ ਸਭ ਤੋਂ ਵੱਧ ਇੱਕ ਦੂਜੇ ਦੇਸ਼ ਨਾਲ ਆ। ਅਤੇ ਇਹਦੇ ਨਾਲ ਬਿਜ਼ਨਸ ਨੂੰ ਤਾਂ ਬਹੁਤ ਫਾਇਦਾ ਹੋਊਗਾ ਜੀ, ਜੇ ਵੈਕਸੀਨੇਸ਼ਨ ਲੱਗੀ ਹੋਊਗੀ ਪੂਰੀ ਲੋਕਾਂ ਦੇ ਜਿਹੜੇ ਆਉਂਦੇ ਜਾਂਦੇ ਆ। ਵੈਸੇ ਟਰੱਕਾਂ ਵਾਲਿਆਂ ਨੇ, ਸਾਡੇ ਜਿਹੜੇ ਬ੍ਰਹਮਟਨ ਦੇ ਵਿੱਚ ਰਹਿੰਦੇ ਆ, ਉਹਨਾਂ ਨੇ ਤਾਂ ਉਦੋਂ ਹੀ ਲਵਾਲੀਆਂ ਸੀ ਸ਼ੁਰੂ ਦੇ ਵਿੱਚ, ਜਿਹੜੇ ਅਮੈਰੀਕਾ ਆਉਂਦੇ ਜਾਂਦੇ ਆ। ਪਰ ਇੱਕ ਤੁਹਾਡੇ ਪਾਸੇ ਤਾਂ ਨਹੀਂ, ਉੱਧਰ ਵੈਨਕੂਵਰ ਵਾਲੇ ਪਾਸੇ ਤੇ ਜਿਹੜੇ ਵੈਨਕੂਵਰ ਦੇ ਲੋਕ ਆ, ਉਹ ਗਰੋਸਰੀ ਕਰਨ ਵੀ ਬਾਰਡਰ ਪਾਰ ਕਰਕੇ ਸੈਟਲ ਆਉਂਦੇ ਉੱਥੇ। ਸੈਟਲ ਦਾ ਬਾਰਡਰ ਜਿਹੜਾ ਉੱਥੇ ਕੋਈ ਬਣਿਆ, ਉੱਥੇ ਸਸਤਾ ਬਹੁਤ ਸਮਾਨ ਸਸਤਾ। ਹਾਂਜੀ ਜੀ, ਹਾਂਜੀ, ਮਾੜਾ ਹੋਲਡ ਰੱਖਿਓ, ਮਾੜਾ ਹੋਲਡ ਰੱਖਿਓ ਜੀ। ਜੀ ਧੀਰ ਸਾਹਿਬ, ਨਹੀਂ ਧੀਰ ਸਾਹਿਬ ਦੀ ਕਿਹੜੀ ਕਾਲ ਸੀ, ਆਹ ਸੀ ਆ ਜੀ ਧੀਰ ਸਾਹਿਬ। ਹੈਲੋ, ਹਾਂਜੀ ਧੀਰ ਸਾਹਿਬ, ਆ ਰਹੀ ਆਵਾਜ਼ ਤੁਹਾਨੂੰ? ਹਾਂਜੀ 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 ਹਾਂਜੀ। ਦੇਖੋ,
ਮੁਗਲਾਂ ਤੋਂ ਲੈ ਕੇ ਸ਼ੁਰੂ ਤੋਂ ਇਹ ਰਾਜਨੀਤੀ ਚੱਲੀ ਆ ਰਹੀ ਆ ਬਈ ਜੇ ਕਿਸੇ ਨੂੰ ਕਮਜ਼ੋਰ ਕਰਨਾ ਹੋਵੇ ਨਾ ਉਹਨਾਂ ਦੇ ਵਿੱਚੋਂ ਬੰਦੇ ਖਰੀਦ ਲਓ। ਮੁਗਲਾਂ ਦੇ ਵਿੱਚੋਂ ਇਹਨਾਂ ਨੇ ਰਾਜਾ ਮਾਨ ਸਿੰਘ ਨੂੰ ਖਰੀਦਿਆ। ਅੱਛਾ ਜੀ। ਜਿਹਦੀ ਭੈਣ ਅਕਬਰ ਬਾਦਸ਼ਾਹ ਨੂੰ ਜੋਧਾ ਬਾਈ ਵਿਆਹੀ ਹੋਈ ਸੀ ਜੀ। ਹਾਂਜੀ, ਰਾਜਪੂਤਾਂ ਦੀ ਉਸ ਵੇਲੇ ਸ਼ਕਤੀ ਇਹਨੇ ਅਕਬਰ ਬਾਦਸ਼ਾਹ ਨੇ ਕਮਜ਼ੋਰ ਕਰ ਦਿੱਤੀ ਜੀ। ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਦੇ ਸਾਥੀ ਬਾਬਾ ਵਿਨੋਦ ਸਿੰਘ ਜੀ, ਉਹਨਾਂ ਨੇ ਵੀ ਗਦਾਰੀ ਕੀਤੀ ਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਨੂੰ ਛੱਡ ਕੇ ਚਲੇ ਗਿਆ ਸੀ ਗੁਰਦਾਸ ਨਗਰ ਦੀ ਗੜੀ ਚ ਜੀ। ਤੇ ਉਸ ਤੋਂ ਬਾਅਦ ਦੇਖ ਲਓ ਫਿਰ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜੋ ਕੁਛ ਹੋਇਆ ਆਪਾਂ ਨੂੰ ਪਤਾ ਹੀ ਹੈ ਇਤਿਹਾਸ ਦੇ ਵਿੱਚ ਜੀ। ਤੇ ਫਿਰ ਅੰਗਰੇਜ਼ਾਂ ਨੇ ਵੀ ਇਹੀ ਕੁਛ ਕੀਤਾ। ਹਾਂ, ਸ਼ੁਰੂ ਤੋਂ ਚੱਲਿਆ। ਹੁਣ ਇਹੀ ਗੌਰਮੈਂਟ ਇਹ ਕਰ ਰਹੀ ਆ ਵੀ ਜੇ ਕਿਸੇ ਕੌਮ ਨੂੰ ਕਮਜ਼ੋਰ ਕਰਨਾ ਹੋਵੇ ਨਾ ਜੀ ਤੇ ਉਹਦੇ ਵਿੱਚੋਂ ਬੰਦੇ ਖਰੀਦ ਲਓ ਜੀ। ਇਹ ਬੰਦੇ ਜਿਹੜੇ ਆ ਗੁਰਨਾਮ ਸਿੰਘ ਚਲੂਣੀ ਵਗੈਰਾ, ਇਹ ਮੈਂ ਇੱਕ ਦਿਨ ਵੀ ਅੱਗੇ ਕਿਸੇ ਹੋਰ ਮੀਡੀਆ ਤੇ ਬੋਲਿਆ ਸੀ ਇਹ ਬੰਦੇ ਬਕਾਊਫ ਹੋ ਗਏ। ਵਾਹ ਜੀ। ਨਹੀਂ, ਜਿੱਦਾਂ ਹੁਣ ਹਰਿਆਣੇ ਚੋਂ ਆ ਕੇ ਕਹਿੰਦੇ ਜੀ ਅਸੀਂ ਇੱਥੇ 117 ਬੰਦੇ ਖੜਾਵਾਂਗੇ, ਤੇ ਇਹਦਾ ਕੀ ਬਣਦਾ ਧੁੱਕ? ਦੇਖੋ, ਪੰਜਾਬ ਦੇ ਕਿਸਾਨਾਂ ਦੇ ਵਿੱਚ ਸਾਡੇ ਪੰਜਾਬ ਦੇ ਕਿਸਾਨ ਬੜੇ ਪੜ੍ਹੇ ਲਿਖੇ ਨੇ, ਹੁਣ ਉਹ ਜੱਜ ਵੀ ਨੇ, ਵਕੀਲ ਵੀ ਨੇ, ਮਨਿਸਟਰ ਵੀ ਨੇ ਤੇ ਇੰਨੇ ਨੇ ਪ੍ਰੋਫੈਸਰ ਵੀ ਨੇ ਕਿ ਸਾਡੇ ਪੰਜਾਬ ਦੇ ਲੋਕਾਂ ਨੇ ਕਿਸਾਨਾਂ ਦੇ ਵਿੱਚ ਕੋਈ ਇਹੋ ਜਿਹਾ ਲੀਡਰ ਨਹੀਂ ਜਿਹੜਾ ਪੜ੍ਹਿਆ ਲਿਖਿਆ ਅੱਗੇ ਆਵੇ। ਇਹ ਮੈਂ ਰਾਤ ਸਪੀਚ ਸੁਣ ਰਿਹਾ ਸੀ ਗੁਰਨਾਮ ਸਿੰਘ ਚਲੂਣੀ ਦੀ ਲੁਧਿਆਣੇ ਤੋਂ, ਉਹ ਹਿੰਦੀ ਬੋਲ ਰਿਹਾ। ਮੈਂ ਕਿਹਾ ਸ਼ਾਬਾਸ਼ ਤੇਰੇ, ਪੰਜਾਬੀ ਜ਼ਬਾਨ। ਪਰ ਦੇਖੋ ਜੀ, ਵੋਟਾਂ ਆਉਂਦੇ ਆਉਂਦੇ ਪਤਾ ਨਹੀਂ ਕੀ ਕੁਛ ਹੋਣਾ, ਕਿਹਦਾ ਦੀਨ ਇਮਾਨ ਵਿਕਣਾ, ਕਿਹਦਾ ਕੀ ਵਿਕਣਾ, ਕੁਛ ਨਹੀਂ ਪਤਾ। ਚਲੋ, ਮਿਹਰਬਾਨੀ ਤੁਹਾਡੀ ਬਹੁਤ। ਇੱਕ ਸਰਦਾਰ ਬੰਦਾ ਲੋਕਾਂ ਦੇ ਵਿੱਚ ਖੜ ਕੇ ਹਿੰਦੀ ਬੋਲਦਾ, ਤੇ ਜਿਹੜੀ ਆ ਭਾਜਪਾ ਦੀ ਇਹ ਸ਼ਰਾਰਤ ਆ, ਇਹਦਾ ਨੁਕਸਾਨ ਚਾਹੇ ਭਾਜਪਾ ਤਾਂ ਨਹੀਂ ਪੰਜਾਬ ਜਿੱਤੂਗੀ, ਇਹ ਨੁਕਸਾਨ ਜ਼ਰੂਰ ਕਰ ਜੂਗੀ ਪਾਰਟੀਆਂ। ਬਿਲਕੁਲ ਜੀ, ਬਿਲਕੁਲ ਬਿਲਕੁਲ। ਅੰਦਰ ਖਾਤੇ ਕੀ ਸਮਝੌਤਾ ਹੋਇਆ, ਕੀ ਪੈਸੇ ਲੈਣ ਦੇਣ ਹੋਇਆ, ਉਹ ਵੀ ਇੱਕ ਦਿਨ ਬਾਹਰ ਆ ਜੂਗਾ ਜੀ। ਚਲੋ, ਬਹੁਤ ਮਿਹਰਬਾਨੀ ਤੁਹਾਡੀ ਧੀਰ ਸਾਹਿਬ। ਬਹੁਤ ਇਹ ਨੁਕਸਾਨ ਖਤਰਨਾਕ ਖਤਰਨਾਕ, ਜਿਸ ਤਰ੍ਹਾਂ ਦਾ ਇਹਨਾਂ ਨੇ ਹੈ ਨੀਗਾ, ਤੇ ਕਿਸਾਨਾਂ ਨੂੰ ਜ਼ਰੂਰ ਨੁਕਸਾਨ ਕਰ ਦਿਓ ਜੀ। ਮੂਵਮੈਂਟ ਚੱਲ ਰਹੀ ਆ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਧੀਰ ਸਾਹਿਬ। ਨਾਲ ਦੀ ਨਾਲ ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋਵਾਂ। ਕਾਲਾਂ ਸਿਲਸਿਲਾ ਇਸ ਤਰ੍ਹਾਂ ਜਾਰੀ ਰੱਖਾਂ, ਕਾਲਾਂ ਕਾਫੀ ਸਾਰੀਆਂ ਆਈਆਂ ਹੋਈਆਂ, ਤੇ ਤੁਸੀਂ ਵੀ ਆਪਣੇ ਕੋਈ ਵਿਚਾਰ ਪੇਸ਼ ਕਰਨਾ ਚਾਹੁੰਦੇ ਹੋ ਤਾਂ ਕਾਲ ਕਰ ਸਕਦੇ ਹੋ। ਫਿਲਹਾਲ ਬ੍ਰੇਕ ਦੇਖਦੇ ਰਹੋ ਜਸ ਪੰਜਾਬੀ। ਹਾਜ਼ਰਾ ਜੀ, ਤੇ ਫਟਾਫਟ ਆਪਾਂ ਕਾਲਾਂ ਵਾਲੇ ਪਾਸੇ ਚੱਲਦੇ ਹਾਂ, ਜਿੰਨਾ ਕੋਈ ਲਾਹਾ ਲਾ ਸਕਦੇ ਕਾਲਾਂ ਦਾ ਉਹ ਆਪਾਂ ਲਈਏ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਰਦਾਰ ਰਸ਼ਪਾਲ ਸਿੰਘ ਜੀ, ਬਾਜਵਾ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ ਸਵਾਗਤ ਹੈ ਜੀ, ਬਹੁਤ ਬਹੁਤ ਜੀ। ਹਾਂਜੀ ਜੀ, ਜਿਹੜਾ ਅੱਜ ਲਿਆਂਦਾ ਨਾ ਇਸ਼ੂ, ਹਾਂਜੀ, ਗੁਰਨਾਮ ਸਿੰਘ ਚੰਦੂਨੀ ਵਾਲਾ ਜੀ, ਇਹ ਬੜੀ ਡੂੰਘੀ ਸਿਆਸਤ ਆ। ਮੈਂ ਜਿੰਨੀ ਕੁ ਸਮਝਦਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ ਜੀ। ਜ਼ਰੂਰ। ਪਹਿਲਾਂ ਦੇਖੋ, ਇਹ ਹਰਿਆਣੇ ਦੇ ਨਿਵਾਸੀ। ਹਾਂਜੀ। ਅਗਰ ਇਹਨਾਂ ਨੂੰ ਕਿਸਾਨਾਂ ਨਾਲ ਬਹੁਤ ਪਿਆਰ ਆ, ਤੇ ਹਰਿਆਣੇ ਦੇ ਜਿਹੜੇ ਕਿਸਾਨ ਆ ਉਹ ਵੀ ਬਹੁਤ ਵੱਧ ਚੜ ਕੇ ਇਹਨਾਂ ਬਿੱਲਾਂ ਦੇ ਅਗੇਂਸਟ ਹੈ। ਬਿਲਕੁਲ ਜੀ। ਹਾਂਜੀ, ਰਾਜਰ ਉਹਨਾਂ ਨੇ ਇੰਨਾ ਯੋਗਦਾਨ ਪਾਇਆ ਵੀ ਗੱਲ ਛੱਡ ਦੋ ਜੀ। ਬਿਲਕੁਲ। ਹੁਣ ਗੱਲ ਅੱਗੋਂ ਆਉਂਦੀ ਹੈ, ਉੱਥੇ ਕਿਸਾਨਾਂ ਦੀਆਂ ਪਾਰਟੀਆਂ, ਇੱਕ ਤਾਂ ਦੇਵੀ ਲਾਲ ਦੇ ਵੱਡੇ ਮੁੰਡੇ ਦੀ ਹੈ ਓਮ ਪ੍ਰਕਾਸ਼ ਦੀ, ਹਾਂਜੀ, ਇੱਕ ਉਹਦੇ ਭਰੀਜੇ ਦੀ ਆ ਗਈ, ਇੱਕ ਉਹਦੇ ਪੋਤੇ ਦੀ ਆ ਗਈ, ਦੂਜੇ ਦੀ ਮੁੰਡੇ ਦੀ, ਪੋਤੇ ਵਾਲੀ, ਚਲੋ ਉਹ ਬੀਜੇਪੀ ਦੇ ਨਾਲ ਹੈ। ਹਾਂਜੀ, ਇਹ ਉਹ ਵੱਡੇ ਵਾਲੇ ਨਾਲ ਰਲਦੇ ਫਿਰ ਵੀ ਹਰਿਆਣੇ ਦੇ ਵੋਟ ਇਹਨੂੰ ਦੇਣਗੇ। ਹਾਂਜੀ। ਨੰਬਰ 2 ਗੱਲ ਹੈ ਵੀ ਇਹਦਾ ਪੰਜਾਬ 'ਚ ਆਉਣਾ ਜੀ। ਦੇਖੋ, ਪੰਜਾਬ 'ਚ ਇੱਕ ਤਾਂ ਅਕਾਲੀ BSP 117 ਖੜੇ ਕਰਨਗੇ ਜੀ, ਇੱਕ ਕਾਂਗਰਸ ਖੜੇ ਕਰੂਗੀ ਜੀ, ਇੱਕ ਆਪ ਖੜੇ ਕਰੂਗਾ 117, ਇੱਕ BJP ਕਹਿੰਦੀ ਅਸੀਂ ਕਰਾਂਗੇ, ਇੱਕ ਚੰਦੂਨੀ ਸਾਹਿਬ ਆ ਗਏ। ਹੁਣ ਇੱਥੇ ਗੱਲ ਇਹ ਹੈ ਵੀ 32 ਆਰਗਨਾਈਜੇਸ਼ਨਾਂ ਜਿਹੜੀਆਂ ਪੰਜਾਬ ਦੀਆਂ ਜੀ, ਜਿਨ੍ਹਾਂ ਨੂੰ ਇਹ ਓਪਨਲੀ ਕੰਡੈਮ ਕਰ ਰਿਹਾ, ਅਗਰ ਉਹਨਾਂ ਚੋਂ ਅੱਧੇ ਵੀ ਇਹਦੇ ਸਾਥ ਦੇਣ ਵਾਲੇ ਹੁੰਦੇ ਤੇ ਅੱਜ ਉਹ ਟੱਪ ਕੇ ਇਹਦੀ ਵੈਗਨ 'ਚ ਚੜ ਜਾਂਦੇ ਸ਼ਾਮ ਤੱਕ। ਹਾਂਜੀ, ਨਹੀਂ ਕੋਈ ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਚੜਿਆ। ਅੱਛਾ, ਹੁਣ ਅੱਗੋਂ ਗੱਲ ਆਉਂਦੀ ਵੀ ਇਹਦਾ ਮਕਸਦ ਕੀ ਹੈ ਜੀ। ਹਾਂ, ਮੇਨ ਇਹ ਹੈ, ਇਹ ਦੇਖੋ ਇਨਡਾਇਰੈਕਟ ਚਾਲ BJP ਦੀ ਜੀ, ਨਾਲ ਰਲ ਕੇ ਪੰਜਾਬ ਦੇ ਅਕਾਲੀਆਂ ਦੀ। ਹਾਂ, ਇਹ ਇੱਕ ਇਹੋ ਜਿਹੀ ਡੂੰਘੀ ਚਾਲ ਹੈ ਬਈ, ਇਹ ਆਪ ਨੂੰ ਜ਼ਿਆਦਾ ਹਰਟ ਕਰੂਗੀ ਪੰਜਾਬ 'ਚ, ਔਰ ਅਕਾਲੀਆਂ ਤੇ ਕਾਂਗਰਸੀਆਂ ਨੂੰ ਇਨਡਾਇਰੈਕਟਲੀ ਉਹ ਆਪਣੀ ਸਲਾਹ ਨਾਲ
ਜੋ ਕਰਨਗੇ ਉਹ ਕਰ ਲੈਣ। ਇਹ ਦੇਖੋ ਜੀ ਜੇ ਇਹਨੂੰ ਕੀ ਮਿਲੇਗਾ, ਹਾਂਜੀ ਹਾਂ ਇਹਨੂੰ ਇਹ ਮਿਲੇਗਾ ਇਲੈਕਸ਼ਨ ਤਾਂ ਇਹ ਕੀ ਜਿੱਤੇ, ਜੇ ਜਿੱਤ ਜਾਏ ਤਾਂ ਇਹਦਾ ਕੋਈ ਬੜਾ ਇੱਕ ਅਜੂਬਾ ਹੀ ਹੋਊਗਾ, ਪਰ ਇਹਨੂੰ ਕਿਸੇ ਮੌਕੇ ਜਾ ਕੇ ਬੀਜੇਪੀ ਵਰਗੇ ਇਹਨੂੰ ਕੋਈ ਰਾਜ ਸਭਾ ਦੀ ਮੈਂਬਰ ਜਿਹੜੀ ਬਿਲਕੁਲ ਬਿਨਾਂ ਇਲੈਕਸ਼ਨ ਵਾਲੀ ਉਹ ਇਹਨੂੰ ਦੇ ਦੇਣਗੇ। ਪਰ ਮੈਨੂੰ ਇੱਥੋਂ ਇੱਕ ਗੱਲ ਚੇਤੇ ਆਉਂਦੀ ਹੈ ਵੀ ਸਰਦਾਰਾਂ ਨੇ ਕੋਈ ਕਮੀ ਨਹੀਂ ਛੱਡੀ, ਉਹ ਗੱਲ ਨੂੰ ਹਮੇਸ਼ਾ ਪ੍ਰੂਵ ਕਰਦੇ ਆ, ਸ਼ਾਹ ਮੁਹੰਮਦ ਦਾ ਇੱਕ ਸਰਦਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੋ ਇਹੋ ਜਿਹੇ ਇਨਸਾਨ ਪੈਦਾ ਹੁੰਦੇ ਰਹਿੰਦੇ ਆ, ਵੈਸੇ ਮੇਰਾ ਉਹਨਾਂ ਨਾਲ ਕੋਈ ਪਰਸਨਲ ਕੋਈ ਡਿਫਰੈਂਸ ਆਫ ਓਪੀਨੀਅਨ ਨਹੀਂ ਹੈ, ਪਰ ਇਹ ਉਹਨਾਂ ਦੀ ਇੱਕ ਬਹੁਤ ਇੱਕ ਗਲਤ ਅਤੇ ਕੋਝੀ ਚਾਲ ਹੈ। ਜੀ ਥੈਂਕ ਯੂ, ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਮਨਜੀਤ ਸਿੰਘ ਜੀ। ਜੀ ਠੀਕ ਠਾਕ ਜੀ। ਹਾਂਜੀ ਹਾਂਜੀ, ਇਹ ਤਾਂ ਪੰਜਾਬ ਦੀ ਸ਼ੁਰੂ ਤੋਂ ਆਪਣੇ ਨਾ ਪੁਰਾਣੇ ਜ਼ਮਾਨੇ ਤੋਂ ਇਹ ਚੱਲ ਰਿਹਾ ਜੀ, ਵਿੱਚ ਗਦਾਰ ਬੰਦੇ ਆ ਜਾਂਦੇ ਆ ਤੇ ਉਹ ਸਾਰਾ ਪੰਜਾਬ ਦਾ ਸੱਤਿਆ ਨਾਲ ਕਰ ਦਿੰਦੇ ਆ ਜੀ। ਆਪਾਂ ਪਹਿਲਾਂ ਵੀ ਦੇਖੇ ਆ ਆਪਣੇ ਗੁਰੂਆਂ ਦੇ ਪਰਿਵਾਰ ਕਰਵਾਈਆਂ ਚੀਜ਼ਾਂ ਨੂੰ ਵੀ ਇਹ ਸੀਗਾ ਅਕਾਲੀਆਂ ਦੀ ਝੋਲੀ ਚ ਜਾਊ ਫਿਰ ਅਗਲੀ ਵਾਰ ਮੁੱਖ ਮੰਤਰੀ ਕੁਰਸੀ ਪੰਜਾਬੀ ਕੋਈ ਕੁਛ ਪਰਸੈਂਟ ਪੰਜਾਬੀ ਇਹਦਾ ਸਾਥ ਦੇਣਗੇ ਕਾਨੂੰਨੀ ਦਾ, ਮਤਲਬ ਜੇ ਦੇਣਗੇ ਤਾਂ ਕਿਉਂ ਨਹੀਂ ਹਾਂਜੀ ਇਹੀ ਇਹਦੇ ਵੱਡੇ ਖੁੰਡ ਜਿਹੜੇ ਹੈਗੇ ਨੇ ਜੀ, ਉਹ ਫਿਰ ਰਾਜਨੀਤੀ ਦੀ ਚਾਲ ਐਸੀ ਚੱਲਦੇ ਨੇ ਕਿ ਮੁਸ਼ਕਿਲ ਹੋਰ ਪਾਰਟੀਆਂ ਦੇ ਪੈਰ ਨਹੀਂ ਲੱਗਣ ਦੇ। ਬਿਲਕੁਲ ਜੀ ਬਿਲਕੁਲ, ਬਾਕੀ ਦੇਖੋ ਜੀ ਹੁਣ ਜਿਵੇਂ ਜਿਵੇਂ ਇਲੈਕਸ਼ਨਾਂ ਆਉਂਦੀਆਂ ਜੀ ਉਵੇਂ ਉਵੇਂ ਸਰਗਰਮੀਆਂ ਤਾਂ ਵਧਣੀਆਂ ਹੈਗੀਆਂ, ਗਰਮੀਆਂ ਘੱਟ ਜਾਣੀਆਂ ਸਰਗਰਮੀਆਂ ਵੱਧ ਜਾਣੀਆਂ। ਬਹੁਤ ਮਿਹਰਬਾਨੀ ਜੀ, ਤੇ ਨਾਲ ਦੀ ਨਾਲ ਇੱਕ ਬ੍ਰੇਕ ਲੈਂਦੇ ਹਾਂ ਜੀ, ਬ੍ਰੇਕ ਤੋਂ ਬਾਅਦ ਫਿਰ ਕੋਸ਼ਿਸ਼ ਕਰਾਂਗੇ ਹੋਰ ਕਾਲਾਂ ਲੈਣ ਦੀ, ਤੇ ਪਰ ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸਟ ਜਾ। ਹਾਂਜੀ, ਪ੍ਰੋਗਰਾਮ ਦਾ ਸਮਾਂ ਖਤਮ ਹੈ ਜੀ, ਅਤੇ ਕਾਲਾਂ ਤੁਹਾਡੀਆਂ ਹੈਗੀਆਂ, ਹੋਰ ਕਾਲ ਨਹੀਂ ਲੈ ਹੋਣੀ, ਪਰ ਮੈਂ ਅਨਾਊਂਸਮੈਂਟ ਜ਼ਰੂਰ ਕਰਨੀ ਚਾਹਾਂਗਾ ਮੈਂ ਪ੍ਰੋਗਰਾਮ ਸਮਾਪਤ ਕਰਨ ਤੋਂ ਪਹਿਲਾਂ, ਜਿਹੜੀ ਸ਼ੁਰੂ ਦੇ ਵਿੱਚ ਕੀਤੀ ਸੀ ਮਿਸ ਐਂਡ ਮਿਸਿਸ ਪੰਜਾਬਨ USA, ਇਹਦੀ ਅਸੀਂ ਗੱਲ ਕਰਦੇ ਹਾਂ। ਇੱਥੇ ਵੀ ਕੀਤਾ ਸੀਗਾ ਇਹਦਾ ਆਡੀਸ਼ਨ, ਬਹੁਤ ਵਧੀਆ ਰਿਸਪੋਂਸ ਰਿਹਾ, ਔਰ ਇਹਦੇ 'ਚ ਕਮਾਲ ਦੀ ਗੱਲ ਇਹ ਹੈ ਕਿ ਮਿਸ ਪੰਜਾਬਨ ਵੀ ਬਣ ਸਕਦੇ ਹੋ, ਮਿਸ ਪੰਜਾਬਨ ਵੀ ਬਣ ਸਕਦੇ ਹੋ, ਅਤੇ ਦਾਦੀਆਂ ਨਾਨੀਆਂ ਵਾਸਤੇ ਜਿਹੜੀਆਂ 64 ਸਾਲ ਤੋਂ ਉੱਤੇ ਨੇ ਉਹਨਾਂ ਵਾਸਤੇ ਗ੍ਰੇਸ ਆਫ ਪੰਜਾਬ ਦਾ ਇੱਕ ਹੈਗਾ ਰੱਖਿਆ ਹੋਇਆ ਪ੍ਰੋਗਰਾਮ ਨਾਲ। ਸੋ ਸਾਡੇ ਕੋਲ ਵੀ ਇੱਥੇ ਜਦੋਂ ਅਸੀਂ ਆਏ ਸੀ, ਸਾਡੇ ਕੋਲ 67 ਸਾਲ ਦੇ ਇੱਕ ਲੇਡੀ ਇੱਥੋਂ ਲੈਥਰੋਪ ਤੋਂ, ਉਹਨਾਂ ਨੇ ਐਡਮਿਸ਼ਨ ਫਾਰਮ ਭਰਿਆ ਸੀਗਾ। ਸੋ ਮਤਲਬ ਹਰ ਵਰਗ ਦੇ ਹਰ ਉਮਰ ਦੀ ਲੇਡੀਜ਼ ਵਾਸਤੇ ਖਾਸ ਤੌਰ 'ਤੇ ਪ੍ਰੋਗਰਾਮ ਹੈਗਾ। ਇਹਦਾ ਅਗਲਾ ਪੜਾਅ ਜਿਹੜਾ ਹੈਗਾ ਉਹ LA ਦੇ ਵਿੱਚ ਅਟੀਸੀਆ 13 ਅਗਸਤ ਨੂੰ, ਅਟੀਸੀਆ ਦੇ ਵਿੱਚ ਪੋਇਨੀਅਰ ਬੁਲੇਵਾਰਡ 'ਤੇ, ਅਤੇ 15 ਅਗਸਤ ਨੂੰ ਫੁੱਟਹਿਲ ਬੁਲੇਵਾਰਡ 'ਤੇ ਹੈਗਾ ਜੀ, ਰੈਂਚੋ ਕੁਕਾਮੁੰਗਾ। ਇਹ ਬਾਕੀ ਮੁੱਖ ਦੀ ਗੱਲ ਇਹ ਆ ਵੀ ਤੁਸੀਂ ਨੰਬਰ ਮੇਰਾ ਦਾ ਤੁਹਾਡੇ ਕੋਲ ਹੈਗਾ 209-450-33-62, ਅਤੇ ਕਿਮੀ ਜੀ ਦਾ ਨੰਬਰ ਨੋਟ ਕਰ ਲਓ 530-650-2777,
ਅਤੇ ਕਿਤੇ ਵੀ ਸੰਪਰਕ ਕਰਕੇ ਜਾਣਕਾਰੀ ਚਾਹੁੰਦੇ ਹੋ 13 ਅਤੇ 15 ਅਗਸਤ ਨੂੰ ਇਹ ਆਡੀਸ਼ਨ ਹੈਗੇ ਨੇ ਇੱਥੇ ਐਲਏ ਦੇ ਵਿੱਚ, ਮੈਂ ਵੀ ਉੱਥੇ ਹੋਊਂਗਾ, ਸਾਰੇ ਉੱਥੇ ਦਰਸ਼ਨ ਮੇਲੇ ਕਰਾਂਗੇ ਪੰਜਾਬੀਆਂ ਦੇ। ਉੱਥੇ ਹੋਰ ਇੱਕ ਦੋ ਕੰਮ ਐਡਾ ਉੱਡਾ ਵੀ ਸ਼ੂਟ ਕਰਨੀਆਂ ਹੈਗੀਆਂ, ਉਹ ਵੀ ਕਰਾਂਗੇ, ਅਤੇ ਬਾਕੀ ਮਿਲਾਂਗੇ ਜਿਹੜੇ ਸਾਡੇ ਦੋਸਤ ਮਿੱਤਰ ਹੈਗੇ ਉਹਨਾਂ ਨੂੰ ਵੀ ਮਿਲਾਂਗੇ। ਅਤੇ ਬਾਕੀ ਈਮੇਲ ਆਈ ਡੀ ਵੀ ਦੱਸਦੇ ਮੈਂ, info@justbroadcasting.com ਜਾਂ ਫਿਰ jaggi@justbroadcasting.com, ਦੋ ਈਮੇਲ ਆਈ ਡੀਜ਼ ਨੇ, ਕਿਤੇ ਵੀ ਸੰਪਰਕ ਜਿਹੜਾ ਕਰ ਸਕਦੇ ਹੋ। ਵੈਸੇ ਟੀ ਵੀ ਦੇ ਉੱਪਰ ਵੀ ਸਾਡੇ ਨੰਬਰ ਅਕਸਰ ਆਉਂਦੇ ਰਹਿੰਦੇ ਆ। ਸੋ ਅਖੀਰ ਦੇ ਵਿੱਚ ਇਹੀ ਹੈ ਜੀ, ਸਾਰੇ ਖੁਸ਼ ਰਹੋ, ਤੰਦਰੁਸਤ ਰਹੋ, ਸਾਰੇ ਜਣੇ ਵੈਕਸੀਨ ਜ਼ਰੂਰ ਲਵਾਓ, ਤਾਂ ਹੀ ਤੰਦਰੁਸਤ ਰਹਾਂਗੇ। ਊਂ ਤੰਦਰੁਸਤ ਰਹਿਣਾ ਔਖਾ ਹੋਇਆ ਪਿਆ ਜਿਵੇਂ ਡੈਲਟਾ ਵੈਰੀਅੰਟ ਆਇਆ ਹੋਇਆ, ਅਤੇ ਵੈਕਸੀਨ ਜ਼ਰੂਰ ਲਵਾਓ ਅਤੇ ਮੈਨੂੰ ਆਗਿਆ ਦਿਓ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੀ ਸਰਬੱਤ ਦਾ ਭਲਾ।